जी आया नू सारे नू अपने चैनल माइग्रेट प्रॉपर्टीज ट्रैवल ते जिमें कि आप सब नू पता है आप समय समय से हिस्टोरीकल इतिहासक जगह अपडेट करते हैं प्रॉपर्टी के नाल नाल प्रॉपर्टी की भी अपडेट तुहानू देने रहने हैं जो भी नवी अपडेट आती है कमर्शियल रेजिडेंशियल एग्रीकल्चर तो उस दे नाल नाल हुण आपां इतिहासक जिहड़ियां जगह ने हिस्टोरीकल जगह ने रिलीजियस प्लेस ने उन्हां नू कवर अप करते हैं। सो अज आपां आए हैं गुरद्वारा श्री कतलगढ़ साहब, इसका इतिहास दसांगे। इस तो अगे गुरद्वारा श्री कच्ची गढ़ी साहब, उसका सारा इतिहास दसांगे। उस तो बाद गुरद्वारा शहीद बुरज जिहड़ा है उसका सारा इतिहास दसांगे, तो वीडियो दे राही सारा तुहानू जिहड़ा इतिहास दसदे चलांगे दिखाउंदे चलांगे। तो ट्राई करांगे सारा तुहानू जिहड़ा व्यू दिखा सकीए सारा इतिहास दस सकीए। सो सब नू रिक्वेस्ट आ बेनती अपने चैनल लाइक शेयर ते सबसक्राइब जरूर करो। जे तुसी अपने चैनल सबसक्राइब कर चुके हो तो उस दे नाल ज्वाइन दी ऑप्शन आ, ते ज्वाइन दी ऑप्शन दे उपर आके तुसी साडी सपोर्ट भी कर सकते हो। ते इस दे नाल नाल अपना ये चैनल आ जिहड़ा फेसबुक ते इंस्टाग्राम दे उपर भी हैगा सेम नाम तो माइग्रेट प्रॉपर्टीज एंड ट्रैवल, ते उत्थे भी आपां शॉर्ट ते फुल वीडियो अपडेट करते हैं प्रॉपर्टी दियाँ ट्रैवल दियाँ। तुसी उत्थे जा आके भी अपनी हेल्प कर सकते हो फॉलो कर सकते हो जी। सो ये गुरद्वारा श्री कतलगढ़ साहब है जिहड़ा, ये श्री चमकौर साहब रूपनगर जो कि जिला है पंजाब दे विच उत्थे है, इतिहासिक जगह है। तो मोस्टली ज़्यादातर लोगों नू पंजाब दे लोगों नू पंजाब तो बाहर देशों विदेशों विच रहिंदे लोगों नू ज़्यादातर पता होएगा, पर आपां जिहड़ी वीडियो बना रहे हैं इसलिए भी नवी जिहड़ी पीढ़ी नवी जनरेशन आ उन्हां नू पता लग सके। तो बाकी जिहड़ी नवी अपडेट चल रही है नवां उत्थे की बन रहा इत्थे उस दे बारे तुहानू दस सकीए, जे ट्राई कर सकीए भी जिन्ना वध तों वध सही इतिहास आ उस नू तुहानू तुहाडे ते पहुँचाया जावे। सो ये गुरद्वारा श्री कतलगढ़ साहब जिहड़ा इतिहासिक जगह है, जदों दसवें पातशाह धन धन श्री गुरु गोबिंद सिंह साहब महाराज आनंदपुर साहब का किला छड के आए सन 6 पोह 1704 बिक्रमी 1761 नू, अपने सिंघां दे नाल वड्डे साहिबजादे माता गुजर कौर छोटे साहिबजादे सारे परिवार दे नाल आनंदपुर साहब का किला सदा लई छड्डिया सी। तां सरसा नदी दे उपर आके फिर उन्होंने ठहराव किया, तो 22 धार पहाड़ी राजे पिछे करते उन्होंने अचानक हमला कर दिता, तो सरसा नदी पर फिर परिवार का विछोड़ा पै गया। उतों माता गुजर कौर तो छोटे साहबजादे जिहड़े ने वो अलग हो गए, तो वड्डे साहबजादे तो दसम पातशाह तो बाकी सिंह पंज प्यारे अलग हो गए। तो दसवें पातशाह तो वड्डे साहबजादे बाबा अजीत सिंह बाबा जुझार सिंह पंज प्यारे 40 सिंह जिहड़े ने वह 7 पोह नूं इत्थे श्री चमकौर साहब की धरती ते पहुँचे, ते उन्हां दा ही पिछा करदे होए 22 धार पहाड़ी राजे ते मुगल फौजां जिन्हां की गिनती उस समय 10 लाख के करीब दसी जाती है पिछा करदे इस जगह पहुँचे। इस जगह ते फिर बहुत घमसान दी जिहड़ी जंग हुई, तो जिस दे विच जिहड़े सिंघां ने बड़ी ही दलेरी दे नाल उन्हां दा सामना किया, लड़ाई लड़ी तो इस गढ़ी नूं जित ना सके। इन्नी भारी फौज होने के बावजूद भी सिंघ लड़दे हुए शहीद होए। सो ये जिहड़ा तुसीं गुरद्वारा देख रहे हो ये गुरद्वारा श्री कतलगढ़ साहब है, इत्थे ही बाद दे विच वड्डे साहिबजादे बाबा अजीत सिंह बाबा जुझार सिंह ते पंज प्यारियां दे विचों 3 प्यारे भाई हिम्मत सिंह भाई मोहकम सिंह भाई साहब सिंह ते बाकी दे जिहड़े 40 सिंह सन जिन्हां दे विच भाई संगत सिंह भाई मोठा सिंह जी सन, उन्हां दा इत्थे इस जगह ते संस्कार किया गया। ते संस्कार दी जिहड़ी सेवा सीगी उह बीबी शरण कौर जी सन जिहड़े फरीदगढ़ी वाले जिहड़े पहलां तों ही गुरु घर दी सेवा करदे सन, तो गुरु महाराज साहब के हुक्म के अनुसार समा आने पर उन्होंने इस सेवा का मौका मिलया। तो उन्होंने बड़ी ही दलेरी तो बहादरी के नाल इस जगह पर संस्कार किया जी सारे सिंघां दा। तो इस तो बाद
ਫਿਰ ਉਹ ਆਪ ਵੀ ਇਸੇ ਹੀ ਜਗ੍ਹਾ ਦੇ ਅਗਨ ਭੇਟ ਹੋ ਗਏ, ਕਿਉਂਕਿ ਉਸ ਸਮੇਂ ਮੁਗਲ ਫੌਜਾਂ ਦਾ ਬਹੁਤ ਵੱਡਾ ਘੇਰਾ ਸੀਗਾ। ਦੂਸਰਾ ਹੁਣ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਹੈ ਜਿਸ ਨੂੰ ਤੁਸੀਂ ਦੇਖ ਰਹੇ ਹੋ, ਹੁਣ ਇਸ ਦਾ ਸਾਰਾ ਆਪਾਂ ਤੁਹਾਨੂੰ ਇਤਿਹਾਸ ਦੱਸਦੇ ਚੱਲਾਂਗੇ ਅਤੇ ਸਾਰਾ ਕਵਰ ਅਪ ਕਰਾਂਗੇ। ਅਤੇ ਹੁਣ ਜਿਵੇਂ ਕਿ ਪਹਿਲਾਂ ਥੋੜ੍ਹਾ ਸਮਾਂ ਪਿੱਛੇ 20-25-30 ਸਾਲ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਸੀ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਜਿਹੜੀ ਪ੍ਰਾਂਤਨ ਸਾਰੀ ਦਿੱਖ ਸੀ ਉਹ ਬਦਲ ਦਿੱਤੀ ਸੀਗੀ, ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ। ਪਰ ਹੁਣ ਸ਼੍ਰੋਮਣੀ ਕਮੇਟੀ ਦੇ ਉੱਦਮਾਂ ਦੇ ਉੱਦਮ ਸਕਤਾ ਕਾਰ ਸੇਵਾ ਵਾਲੇ ਬਾਬਿਆਂ ਦੀ ਉੱਦਮ ਦੇ ਸਦਕਾ ਹੁਣ ਗੁਰਦੁਆਰੇ ਨੂੰ ਪੁਰਾਣੀ ਦਿੱਖ ਦਿੱਤੀ ਜਾ ਰਹੀ ਹੈ, ਤਾਂ ਜੋ ਜਿਹੜੀ ਸਾਡੀ ਨਵੀਂ ਜਨਰੇਸ਼ਨ ਜਾਂ ਨਵੀਂ ਪੀੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਦੀਦਾਰਿਆਂ ਦੇ ਲਿਆਉਂਦੇ ਹਨ ਉਹਨਾਂ ਨੂੰ ਮਹਿਸੂਸ ਹੋ ਸਕੇ, ਅਹਿਸਾਸ ਹੋ ਸਕੇ ਉਸ ਸਮੇਂ ਦੇ ਇਤਿਹਾਸ ਦਾ, ਅਤੇ ਉਸ ਸਮੇਂ ਦਾ ਸਾਰਾ ਦ੍ਰਿਸ਼ ਉਹ ਉਵੇਂ ਹੀ ਦਿਖਾਇਆ ਜਾ ਸਕੇ। ਸੋ ਉਸੇ ਹੀ ਲੜੀ ਦੇ ਤਹਿਤ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ ਨੂੰ ਪ੍ਰਾਂਤਨ ਰੂਪ ਦਿੱਤਾ ਜਾ ਰਿਹਾ ਹੈ। ਉਸ ਦਾ ਅੱਗੇ ਚੱਲ ਕੇ ਸਾਰਾ ਤੁਹਾਨੂੰ ਨਕਸ਼ਾ ਵੀ ਦਿਖਾਵਾਂਗੇ ਅਤੇ ਬਾਹਰ ਤੋਂ ਵੀ ਤੁਹਾਨੂੰ ਸਾਰੀ ਜਿਹੜੀ ਦਿੱਖ ਦਿਖਾ ਰਹੇ ਹਾਂ ਜਿਸ ਨੂੰ ਤਿਆਰ ਕੀਤਾ ਜਾ ਰਿਹਾ ਹੈ ਕਾਰ ਸੇਵਾ ਵਾਲੇ ਬਾਬਿਆਂ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ, ਉਸ ਸਮੇਂ ਦੀ ਪੁਰਾਣੀ ਦਿੱਖ ਦਿੱਤੀ ਜਾ ਸਕੇ। ਜਿਵੇਂ ਕਿ ਆਪਾਂ ਪਿੱਛੇ ਦੱਸ ਕੇ ਆਏ ਹਾਂ ਤੁਹਾਨੂੰ, ਦਸਮ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਸੱਤ ਪੋਹ ਨੂੰ ਇਸ ਜਗ੍ਹਾ ਆਏ, ਅਤੇ ਇਸ ਜਗ੍ਹਾ ਉਹਨਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਸਨ, 5 ਪਿਆਰੇ ਸਨ ਅਤੇ ਬਾਕੀ 40 ਸਿੰਘਾਂ ਦੇ ਨਾਲ ਉਹ ਇਸ ਜਗ੍ਹਾ ਪਹੁੰਚੇ ਸਨ। ਸੱਤ ਪੋਹ 1704 ਬਿਕਰਮੀ 1761 ਨੂੰ ਇੱਥੇ ਆ ਕੇ ਉਹਨਾਂ ਨੇ ਆਪਣੇ ਕੁਝ ਸਿੰਘ ਸਨ ਜਿਹੜੇ ਉੱਚੀ ਥਾਂ ਅਟਾਰੀ ਵਾਰੀ ਹਵੇਲੀ ਦੇ ਮਾਲਕ ਰਾਏ ਜਗ ਸਿਉਂ ਅਤੇ ਰੂਪ ਚੰਦ ਦੇ ਕੋਲ ਭੇਜੇ ਅਤੇ ਵਿਚਾਰ ਵਟਾਂਦਰਾ ਕੀਤਾ ਹਵੇਲੀ ਲੈਣ ਬਾਰੇ, ਅਤੇ ਉਹ ਦੋਨੋਂ ਭਰਾ ਹਵੇਲੀ ਛੱਡ ਕੇ ਗੁਰੂ ਸਾਹਿਬ ਨੂੰ ਦੇ ਕੇ ਇੱਥੋਂ ਚਲੇ ਗਏ। ਅਤੇ ਗੁਰੂ ਸਾਹਿਬ ਨੇ ਬਾਅਦ 'ਚ 8-8 ਸਿੰਘਾਂ ਦੇ ਜਿਹੜੇ ਜਥੇ ਸਨ ਉਹ ਹਵੇਲੀ ਦੇ ਚਾਰੋਂ ਪਾਸੇ ਖੜ੍ਹੇ ਕਰ ਦਿੱਤੇ, ਅਤੇ ਬਾਅਦ ਦੇ ਵਿੱਚ ਜਿਹੜੀ ਮੁਗਲ ਫੌਜਾਂ ਸਨ ਉਹਨਾਂ ਨੇ ਰਾਤ ਨੂੰ ਆ ਕੇ ਘੇਰਾ ਪਾ ਲਿਆ, ਅਤੇ 8 ਪੋਹ ਦੀ ਸਵੇਰ ਨੂੰ ਜਿਹੜਾ ਉਹਨਾਂ ਨੇ ਬੜਾ ਇੱਕ ਘਮਸਾਨ ਦਾ ਜੰਗ ਹੋਇਆ ਇੱਥੇ, ਅਤੇ ਜਿਹੜੇ ਵੱਡੇ ਸਾਹਿਬਜ਼ਾਦੇ ਸਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਬਾਕੀ ਦੇ 40 ਸਿੰਘ ਅਤੇ 5 ਪਿਆਰਿਆਂ ਦੇ ਵਿੱਚੋਂ ਜਿਵੇਂ ਪਿੱਛੇ ਦੱਸ ਕੇ ਹਾਂ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ ਅਤੇ ਹੋਰ ਬਾਕੀ ਸਿੰਘ ਜਿਹੜੇ ਨੇ ਇਸ ਜਗ੍ਹਾ 'ਤੇ। ਫਿਰ ਸਾਰਾ ਦਿਨ ਬੜਾ ਘਮਸਾਨ ਦਾ ਜੰਗ ਹੋਇਆ ਅਤੇ ਲੜਦੇ ਹੋਏ ਸ਼ਹੀਦ ਹੋਏ, ਅਤੇ ਬਾਅਦ ਦੇ ਵਿੱਚ ਜਦੋਂ ਦਸਮ ਪਾਤਸ਼ਾਹ ਨੇ ਦੇਖਿਆ ਸਾਰਿਆਂ ਨੇ ਵੀ ਜੰਗ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ, ਅਤੇ 5 ਪਿਆਰਿਆਂ ਨੇ ਸਾਰਾ ਕੁਛ ਦੇਖਦੇ ਹੋਏ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਗੜੀ ਛੱਡ ਕੇ ਚਲੇ ਜਾਓ। ਅਤੇ ਗੁਰੂ ਸਾਹਿਬ ਨੇ 5 ਪਿਆਰਿਆਂ ਦਾ ਹੁਕਮ ਮੰਨਦੇ ਹੋਏ ਜਿਹੜੀ ਇਹ ਗੜੀ ਸਾਹਿਬ ਨੂੰ ਅਲਵਿਦਾ ਕਿਹਾ, ਅਤੇ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਨ, ਅਤੇ ਗੜੀ ਵਿੱਚੋਂ ਨਿਕਲ ਗਏ। ਉੱਚੀ ਜਗ੍ਹਾ 'ਤੇ ਜਾ ਕੇ ਗੁਰੂ ਸਾਹਿਬ ਨੇ ਤਾੜੀ ਮਾਰਦੇ ਹੋਏ ਕਿਹਾ ਵੀ ਹਿੰਦ ਦਾ ਪੀਰ ਜਾ ਰਿਹਾ ਹੈ, ਅਤੇ ਉਸ ਤੋਂ ਬਾਅਦ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਚਲੇ ਗਏ। ਅਗਲੇ ਦਿਨ ਫਿਰ 9 ਪੋਹ ਨੂੰ ਗੜੀ ਦੇ ਅੰਦਰ ਮੁਗਲ ਫੌਜਾਂ ਦੇ ਨਾਲ ਜਿਹੜੇ ਭਾਈ ਸੰਗਤ ਸਿੰਘ ਵਰਗੇ, ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ, ਬਾਕੀ ਸਿੰਘ ਲੜਦੇ ਹੋਏ ਸ਼ਹੀਦ ਹੋਏ। ਸੋ ਇਹ ਉਹ ਜਗ੍ਹਾ ਹੈ ਜਿੱਥੋਂ ਜਿਹੜੀ ਫੌਜ ਸੀ ਗੁਰੂ ਸਾਹਿਬ ਦੇ ਜਿਹੜੇ ਸਿੰਘ ਸਨ ਬਾਹਰ ਜਾਂਦੇ ਸਨ, ਅਤੇ ਬਾਹਰ ਜਾ ਕੇ ਮੁਗਲ ਫੌਜਾਂ ਦੇ ਨਾਲ ਲੋਹਾ ਲੈਂਦੇ ਹੋਏ ਬੜੀ ਬਹਾਦਰੀ ਅਤੇ ਦਲੇਰੀ ਨਾਲ ਲੜਦੇ ਹੋਏ ਸ਼ਹੀਦ ਹੁੰਦੇ ਸਨ। ਸੋ ਇਸ ਸਾਰੀ ਜਿਹੜੀ ਜਗ੍ਹਾ ਆ ਹਵੇਲੀ ਨੂੰ ਪ੍ਰਾਂਤਨ ਜਿਹੜੀ ਦਿੱਖ ਦਿੱਤੀ ਜਾ ਰਹੀ ਆ, ਜਾਂ ਤੁਹਾਨੂੰ ਪਿੱਛੇ ਦੱਸ ਕੇ ਆਏ ਹਾਂ ਆਪਾਂ, ਅਤੇ ਨਕਸ਼ਾ ਵੀ ਸਾਰਾ ਦਿਖਾਇਆ ਹੈ ਕਾਰ ਸੇਵਾ ਵਾਲੇ ਬਾਬੇ ਸ਼੍ਰੋਮਣੀ ਕਮੇਟੀ ਦੇ ਉੱਦਮ ਸਦਕਾ ਹੁਣ ਇਸ ਸਾਰੇ ਪੁਰਾਣੀ ਦਿੱਖ ਦਿੱਤੀ ਜਾ ਰਹੀ ਆ। ਸੋ ਇਹ ਇਤਿਹਾਸਕ ਜਿਹੜੀ ਜਗ੍ਹਾ ਹੈ ਬਹੁਤ ਹੀ ਪੂਜਨਯੋਗ ਮਹਾਨ ਇਤਿਹਾਸਕ ਜਗ੍ਹਾ ਹੈ, ਅਤੇ ਆਪਾਂ ਇਹੀ ਕਵਰ ਕਰਦੇ ਹਾਂ ਵੀ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ, ਬੱਚਿਆਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗ ਸਕੇ। ਅਤੇ ਉਸੇ ਹੀ ਪਰਪਸ 'ਤੇ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਜੋ ਵੱਧ ਤੋਂ ਵੱਧ ਜਿਹੜਾ ਇਤਿਹਾਸ ਆ ਉਸਨੂੰ ਕਵਰ ਅਪ ਕੀਤਾ ਜਾਏ, ਉਸਨੂੰ ਦੱਸਿਆ ਜਾਏ। ਜੇ ਕਿਸੇ ਵੀ ਜਗ੍ਹਾ ਕੋਈ ਇਤਿਹਾਸ ਰਹਿ ਜਾਂਦਾ ਦੱਸਣ ਤੋਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤਾਂ ਕਿ ਅਸੀਂ ਉਹਨੂੰ ਸੋਧ ਕੇ ਦੁਬਾਰਾ ਫਿਰ ਅਪਡੇਟ ਕਰ ਸਕੀਏ, ਕਿ ਸਾਡਾ ਮੋਟਿਵ ਵੀ ਇਹ ਆ, ਸਾਡਾ ਉਦੇਸ਼ ਇਹ ਆ ਵੀ ਵੱਧ ਤੋਂ ਵੱਧ ਜਿਹੜਾ ਇਤਿਹਾਸ ਆ ਉਹ ਸਹੀ ਇਤਿਹਾਸ ਸਾਰਿਆਂ ਨੂੰ ਦੱਸਿਆ ਜਾ ਸਕੇ, ਸਾਰੇ ਗੁਰਦੁਆਰੇ ਦਿਖਾਏ ਜਾ ਸਕਣ। ਅਤੇ ਇਹ ਐਫਰਟ ਵੀ ਤੁਹਾਨੂੰ ਕਿਵੇਂ ਦੇ ਲੱਗਦੇ ਹਨ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ
ਜ਼ਰੂਰ ਆ ਕੇ ਦੱਸੋ ਜੇ ਤੁਹਾਨੂੰ ਵਧੀਆ ਲੱਗਦੇ ਹਨ। ਇੱਥੋਂ ਤੱਕ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਫੋਲੋ ਕਰੋ ਜੀ। ਹੁਣ ਇਸ ਤੋਂ ਜਿਹੜਾ ਅਗਲਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼ਹੀਦ ਬੁਰਜ ਸਾਹਿਬ, ਅਤੇ ਉਹ ਦਿਖਾਵਾਂਗੇ। ਅਤੇ ਉਸ ਦੇ ਵਿੱਚ ਇਤਿਹਾਸਿਕ ਖੂਹੀ ਬਾਰੇ ਵੀ ਸਾਰਾ ਇਤਿਹਾਸ ਦੱਸਾਂਗੇ, ਉਸਦਾ ਕੀ ਇਤਿਹਾਸ ਹੈ। ਉਹ ਇੱਕ ਸਾਈਡ 'ਤੇ ਬਣਿਆ ਹੋਇਆ, ਹੁਣ ਆਪਾਂ ਉੱਥੇ ਚੱਲਦੇ ਹਾਂ। ਸੋ ਇਹ ਜਿਹੜਾ ਗੁਰਦੁਆਰਾ ਹੈ ਜੀ, ਆਪਾਂ ਦੱਸ ਕੇ ਆਏ ਹਾਂ ਤੁਹਾਨੂੰ, ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਇਹ ਬਾਬਾ ਜੀਵਨ ਸਿੰਘ ਦਾ ਜਿਹੜਾ ਜਿਹੜੇ ਸਨ ਗੁਰੂ ਸਾਹਿਬ ਦੇ ਨਾਲ ਬੜੇ ਹੀ ਬਹਾਦਰੀ ਨਾਲ ਲੜਦੇ, ਉਹ ਵੀ ਇੱਥੇ ਸ਼ਹੀਦ ਹੋਏ ਸਨ। ਅਤੇ ਬਾਕੀ ਜਿਹੜੇ ਗੁਰੂ ਕੇ ਬੇਟੇ ਰੰਗਰੇਟੇ ਜਿਹੜੇ ਸਿੰਘ ਸਨ ਗੁਰੂ ਸਾਹਿਬ ਦੇ ਨਾਲ, ਜਿਨ੍ਹਾਂ ਨੇ ਬੜੀ ਹੀ ਬਹਾਦਰੀ ਅਤੇ ਦਲੇਰੀ ਦੇ ਨਾਲ ਜੰਗ ਲੜੀ, ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਅਤੇ ਇਸੇ ਹੀ ਜਗ੍ਹਾ 'ਤੇ ਇੱਕ ਠੰਡੀ ਖੂਹੀ ਸੀ ਉਸ ਸਮੇਂ ਦੀ, ਜੋ ਪਹਿਲਾਂ ਹੀ ਹਵੇਲੀ ਦੇ ਵਿੱਚ ਸੀਗੀ। ਉਸ ਨੂੰ ਪਾਣੀ ਦੇ ਲਈ ਵਰਤਿਆ ਗਿਆ ਸਿੰਘਾਂ ਦੇ ਲਈ, ਕਿਉਂਕਿ ਉਸ ਸਮੇਂ ਪਾਣੀ ਦੀ ਸਭ ਤੋਂ ਵੱਡੀ ਕਿੱਲਤ ਸੀਗੀ, ਜੰਗ ਸੀ, ਬੜੀ ਜ਼ੋਰ ਜ਼ਰ ਜੰਗ ਹੋ ਰਹੀ ਸੀਗੀ। ਅਤੇ ਇਸ ਖੂਹੀ ਦੇ ਵਿੱਚੋਂ ਫਿਰ ਗੁਰੂ ਸਾਹਿਬ ਨੇ ਹੁਕਮ ਕੀਤਾ ਸਿੰਘਾਂ ਨੂੰ ਪਾਣੀ ਛਕਣ ਲਈ। ਅਤੇ ਪਹਿਲਾਂ ਇਸ ਨੂੰ ਜਿਹੜੇ ਗੁਰਦੁਆਰਾ ਪ੍ਰਬੰਧਕ ਵੱਲੋਂ ਪੂਰ ਦਿੱਤਾ ਗਿਆ ਸੀ, ਪਰ ਬਾਅਦ 'ਚ 17 ਜਿਹੜੇ ਆ ਕੇ ਇਸ ਨੂੰ ਦੁਬਾਰਾ ਫਿਰ ਸੁਰਜੀਤ ਕੀਤਾ ਗਿਆ ਸੰਗਤਾਂ ਦੇ ਦਰਸ਼ਨ ਦੀਦਾਰੇ ਦੇ ਲਈ। ਹੁਣ ਇੱਥੇ ਕਾਫ਼ੀ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਨੂੰ ਖੂਹੀ ਦੇ ਦਰਸ਼ਨ ਕਰਨ ਵਾਸਤੇ। ਆਪਾਂ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਅੱਗੇ ਚੱਲ ਕੇ ਉਸ ਖੂਹੀ ਦੇ, ਜਿਹੜੀ ਖੂਹੀ ਉਸ ਸਮੇਂ ਪਾਣੀ ਦੇ ਤੌਰ 'ਤੇ ਵਰਤੀ ਗਈ, ਜੋ ਕਿ ਇਤਿਹਾਸ ਅਨੁਸਾਰ ਦੱਸਿਆ ਜਾ ਰਿਹਾ ਹੈ। ਕੁਛ ਮਤਭੇਦ ਹੁੰਦੇ ਹਨ, ਪਰ ਉਸਦੇ ਬਾਵਜੂਦ ਮੇਨ ਜੋ ਅਹਿਸਾਸ ਮਹਿਸੂਸ ਕਰਨ ਵਾਲੀ ਗੱਲ ਇਹ ਹੁੰਦੀ ਹੈ ਵੀ ਉਸ ਸਮੇਂ ਕਿਸ ਤਰ੍ਹਾਂ ਜਿਹੜੇ ਸਿੰਘ ਸਨ ਸਾਡੇ ਕਿਵੇਂ ਜ਼ੁਲਮ ਦੇ ਖਿਲਾਫ਼ ਲੜੇ ਹੋਣਗੇ, ਏਡੀ ਵੱਡੀ ਫੌਜ ਦੇ ਨਾਲ ਕਿਵੇਂ ਉਹਨਾਂ ਨੇ ਸਾਹਸ ਦੇ ਨਾਲ ਉਹਨਾਂ ਦਾ ਸਾਹਮਣਾ ਕੀਤਾ ਹੋਊਗਾ। ਸੋ ਇਹ ਉਹ ਖੂਹੀ ਸਾਹਿਬ ਹੈ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਸ ਨੂੰ 2004 ਦੇ ਵਿੱਚ ਜੇ ਇੱਥੋਂ ਦੇ ਮੁੱਖ ਪ੍ਰਬੰਧਕ ਸਨ ਬਾਬਾ ਧਰਮ ਸਿੰਘ ਖਾਲਸੇ ਵੱਲੋਂ ਮੁੜ ਸੁਰਜੀਤ ਕੀਤਾ ਗਿਆ ਸੀਗਾ ਸੰਗਤਾਂ ਦੇ ਲਈ। ਸੋ ਇੱਥੇ ਉਸ ਸਮੇਂ ਦੇ ਇਤਿਹਾਸਿਕ ਜਿਹੜੀਆਂ ਨਿਸ਼ਾਨੀਆਂ ਹਨ, ਸ਼੍ਰੀ ਸਾਹਿਬ ਹਨ, ਉਸ ਸਮੇਂ ਦੀ ਤਲਵਾਰ ਹੈ, ਕਿਰਪਾਨ ਹੈ, ਟਾਲ ਹੈ ਜਿਹੜੀ ਕਿ ਬਾਬਾ ਜੀਵਨ ਸਿੰਘ ਦੀ ਹੈ, ਸੰਭਾਲ ਕੇ ਰੱਖੀ ਗਈ ਹੈ ਸੰਗਤਾਂ ਦੇ ਦਰਸ਼ਨ ਦੀਦਾਰੇ ਦੇ ਲਈ ਬੜੇ ਅਦਬ ਅਤੇ ਸਤਿਕਾਰ ਦੇ ਨਾਲ। ਸੋ ਇਹ ਜੇ ਫੋਟੋਆਂ ਤੁਸੀਂ ਦੇਖ ਰਹੇ ਹੋ, ਅਤੇ ਇਹ ਫੋਟੋ ਬਾਬਾ ਜੀਵਨ ਸਿੰਘ ਦੀ ਹੈ। ਬਾਬਾ ਜੈਤਾ ਸਿੰਘ ਜੀ ਸਨ ਜੋ ਕਿ ਰੰਗਰੇਟੇ ਗੁਰੂ ਕੇ ਬੇਟੇ, ਨਵੇਂ ਪਾਤਸ਼ਾਹ ਦਾ ਸੀਸ ਦਿੱਲੀ ਤੋਂ ਲੈ ਕੇ ਆਏ ਸਨ। ਅਤੇ ਬਾਬਾ ਜੀਵਨ ਸਿੰਘ ਸਨ ਜੋ ਇੱਥੇ ਬੜੀ ਹੀ ਦਲੇਰੀ ਅਤੇ ਬਹਾਦਰੀ ਦੇ ਨਾਲ ਲੜੇ, ਜਿਨ੍ਹਾਂ ਦੀ ਫੋਟੋ ਦਿਖਾਈ ਗਈ। ਸੋ ਆਪਾਂ ਇਹੀ ਉਪਰਾਲਾ ਕਰਦੇ ਹਾਂ ਸਾਰੇ ਇਤਿਹਾਸ ਨੂੰ ਸਹੀ ਤਰੀਕੇ ਨਾਲ ਕਵਰ ਅਪ ਕੀਤਾ ਜਾ ਸਕੇ। ਜੋ ਇਹ ਤੁਹਾਨੂੰ ਵਧੀਆ ਐਫਰਟ ਲੱਗਦੇ ਆਪਣੇ ਚੈਨਲ ਨੂੰ ਫੋਲੋ ਕਰੋ। ਸਭ ਦਾ ਧੰਨਵਾਦ।